ਪਹਿਲਵਾਨ ਨੂੰ ਸਿੰਘ ਸਮੁੰਦਰ 2 ਸਾਲ ਪਹਿਲਾਂ ਇਹਨਾਂ ਦਾ ਮੁਕਾਬਲਾ ਸੀ ਅੱਲਾ ਵਸੀਮ ਸਮੁੰਦਰ ਦਾ ਰਾਜੀ ਸੀ ਅੱਲਾ ਵਸੀਮ ਸਮੁੰਦਰ ਦਾ ਕਰਮ ਕੀਤਾ ਤੇ ਬੈਲਟ ਵਸੀਮ ਸਮੁੰਦਰ ਨੇ ਉਹਦੇ ਕੋਲ ਆਇਆ ਜੀ ਚੈਂਪੀਅਨ ਦਾ ਖਿਤਾਬ ਮਿਲਿਆ ਇਸ ਮੁਆਦੇ ਦੇ ਕੇ ਅਗਲੇ ਸਾਲ ਫਿਰ ਵੀ ਮੈਚ ਹੋ ਸੀ ਲੇਕਿਨ ਪਿਛਲੇ ਸਾਲ ਜ਼ਮੀਰ ਬਟਨੀ ਆਰਦੇ ਦੀ ਵਜ੍ਹਾ ਤੋਂ ਮਜਬੂਰੀ ਦੀ ਵਜ੍ਹਾ ਤੋਂ ਵੀ ਮੈਚ ਨਾ ਹੋਇਆ ਇਸ ਦਫਾ ਜ਼ਮੀਰ ਬਟ ਆਖਿਆ ਮੈਂ ਵੀ ਮੈਚ ਕਿੰਨਾ ਵਸੀਮ ਸਮੁੰਦਰ ਨੂੰ ਆਖਿਆ ਜੀ ਕਿਸ ਮੇਰਾ ਸਿਰਾ ਖਿਆ ਜਾ ਇੱਕ ਹੋਰ ਗੱਲ ਚੱਕ ਸਵਾਰੀ ਟੀਮ ਇਸ ਗੱਲ ਕੀ ਐਡਮਿਟ ਕਰਦੀ ਹੈ ਕਿ ਜਿਹਨੇ ਆਇਆ ਪੂਰੀ ਤਸੱਲੀ ਨਾਲ ਇਸਤਕਬਾਲ ਕੀਤਾ ਪੂਰਾ ਜਸ਼ਨ ਮਨਾਇਆ ਅੱਜ ਅਸੀਂ ਜਿਹਨੇ ਆਇਆ ਵੀ ਇਹ ਉਮੀਦ ਰੱਖਦੇ ਹਾਂ ਕਿ ਚੱਕ ਸਵਾਰੀ ਵਾਲੇ ਵੀ ਇਹ ਮੁਜ਼ਾਹਰਾ ਕਰਦੇ ਅਗਰ ਅੱਜ ਵਸੀਮ ਸਮੁੰਦਰ ਦਾ ਨਾਮ ਫਿਰ ਰਹਿੰਦੀ ਹੈ ਤੇ ਫਿਰ ਇਹ ਮੈਚ ਖਤਮ ਹੋ ਜਾਂਦੀ ਹੈ ਇਹਦਾ ਚੈਂਪੀਅਨ ਇਸ ਜੋੜ ਦਾ ਇੱਕ ਸਾਂਝੇ ਨਾਮ ਹੈ 10,000 ਰੁਪਇਆ ਸੋਨਰਾਣੀ ਦੇ ਤਰਫੋਂ 10,000 ਰੁਪਇਆ ਪਹਿਲਵਾਨ ਚੌਧਰੀ ਰਾਸ਼ਮ ਰਾਣੀ ਤਰਫੋਂ ਸ਼ੇਰ ਬੋਲਦੇ ਦਾ ਮਾੜਵਾ ਸਿੱਪਾ ਬੰਦੀ ਹੈ ਚੌਧਰੀ ਤੇ ਚਾਰ ਗੁਜਰ ਰਾਣੀ ਤਰਫੋਂ ਮੱਝ ਹੈ ਤਾੜੀਆਂ ਵਾਲੇ ਦੀ ਭਰਪੂਰ ਜ਼ਿੰਦਾਬਾਦ ਨਹੀਂ ਪਤਾ ਜਿਹੜਾ ਖਿਡੌੜੀ ਤੁਸੀਂ ਪੌੜੀ ਸੀ ਅਸੀਂ ਪੌੜੀ ਦੀ ਪਹਿਲਵਾਨ ਪਹਿਲਵਾਨ ਤੋਂ ਬੋਲੋ ਤੁਸੀਂ ਪੌੜ ਰੱਖਿਆ ਸੀ ਵੀ ਯਾਦ ਆ ਗਈ ਵੀ ਯਾਦ ਆ ਗਈ ਤਵੱਜੋ ਕਰੋ ਜੀ ਸਰਫਰਾਜ ਕਮਲਾ ਰਹੀ ਆ ਰਹੀ ਤਵੱਜੋ ਨਾ ਮਰਕਸ ਬਲਾਵਾ ਤਵੱਜੋ ਨਾ ਮਰਕਸ ਸਨਾਟਾ ਛਾ ਗਿਆ ਛਾ ਗਿਆ ਛਾ ਗਿਆ ਵਸੀਮ ਸਮੁੰਦਰ ਵਸੀਮ ਸਮੁੰਦਰ ਨਾ ਕਹਿੰਦਾ ਜ਼ਮੀਰ ਬਟ ਛਡਾਣੀ ਹੈ ਜੀ ਵਸੀਮ ਬਟ ਵਸੀਮ ਸਮੁੰਦਰ ਤੇ ਜ਼ਮੀਰ ਬਟ ਜੀ ਕਹਿੰਦਾ ਵਸੀਮ ਸਮੁੰਦਰ ਨਾ ਖੂਬਸੂਰਤ ਸ਼ਾਨਦਾਰ ਜੀ ਜ਼ਿੰਦਾਬਾਦ ਜ਼ਿੰਦਾਬਾਦ ਬਾਦ ਵਸੀਮ ਸਮੁੰਦਰ ਬਾਦ ਜ਼ਮੀਰ ਬਾਕੀ ਗੰਗਾ ਵਸੀਮ ਸਮੁੰਦਰ ਨਾਲ ਜ਼ਮੀਰ ਬਾਗ ਛਲਾਂਗ ਦਾ ਜੀ ਤੁਸੀਂ ਜਨਾਬ ਚੌਧਰੀ ਵਾਲਾ ਜਿੱਤਾ ਸਾਹਿਬ ਚੌਧਰੀ ਬਿਸ਼ਾਰਤ ਸਾਹਿਬ ਸਦਰ ਮੁਸਲਿਮ ਲੀਗ ਨੂਨ ਯੂਨੀਅਨ ਕੌਂਸਲ ਫੈਜ਼ਪੁਰ ਸ਼ਰੀਫ ਸਾਬਕ ਐਮ ਪੀ ਏ ਜਨਾਬ ਚੌਧਰੀ ਨਦੀਮ ਖਾਦਮ ਸਾਹਿਬ ਆਫਗਰ ਮਾਲਾ ਜ਼ਿਲ੍ਹਾ ਜੇਲਮ ਦੀ ਪਹਿਚਾਣ ਚੌਧਰੀ ਬਿਸ਼ਾਰਤ ਸਾਹਿਬ ਨਦੀਮ ਖਾਦਮ ਸਾਹਿਬ ਕੀ ਖੁਸ਼ ਆਮਦੀਦ ਆਖਰ ਜੀ ਆਇਆਂ ਤੁਜੀ ਅਸੀਂ ਤਾਂ ਅੱਗੇ ਇਸੇ ਕੰਮੇ ਪਰ ਹਾਂ
जमीन बज ना कंगा ठाल गया संभाल गया जी अगू पलवान जी चढ़ जाओ प्यो लगे
ਅਸਾਂ ਪੰਜਾਂ ਬੰਦਿਆਂ ਦਾ ਮਤਫਿਕਾ ਫੈਸਲਾ ਹੈ ਬਜ਼ੁਰਗੋ ਭੱਟ ਸਾਹਿਬ ਜਿਹੜੇ ਸਾਡੇ ਭੱਟ ਸਾਹਿਬ ਸਭ ਕਹਿੰਦੇ ਲੇਕਿਨ ਜਿਸ ਤਰ੍ਹਾਂ ਇੱਥੇ ਅਖਾੜਾ ਤੋਂ ਇਹ ਮੁਨਕਿਦ ਕੀਤਾ ਤੇ ਨਾਲ ਇਹ ਦੱਸਿਆ ਨੇ ਕਿ ਡਬਲਯੂ ਬੀ ਤੋਂ ਬਾਅਦ ਜਿਹੜਾ ਸਾਡਾ ਕਾਨੂੰਨ ਕਾਇਦਾ ਉਹ ਨਹੀਂ ਹੋਣਾ ਚਾਹੀਦਾ ਟਾਈਮਿੰਗ ਤੁਸਾਂ ਨੂੰ ਥੋੜ੍ਹੀ ਜਿਹੀ ਸੀ ਚੇਂਜ ਸਾਡੇ ਤੇ ਕੀਤੀ ਆਇੰਦਾ ਕਿਸੇ ਅਖਾੜੇ ਅਗਲੇ ਵਿੱਚ ਵੀ ਇਹ ਕੰਮ ਬਿਲਕੁਲ ਜ਼ਰੂਰ ਨਾ ਕਰਿਆ ਇਹ ਕੰਮ ਗਲਤ ਹੈ ਇਹ ਵੀ ਯਾਦ ਰੱਖਿਆ ਤੁਸਾਂ ਦੇ ਅਸਾਂ ਵਿੱਚ ਹੋਰ ਚੀਜ਼ਾਂ ਕੱਢਾਂ ਕਿ ਸਭਾਂ ਵਿੱਚ ਹੋਰ ਵੀ ਕੁਝ ਕੱਢੀ ਸਕਣਾ ਲੇਕਿਨ ਬਟ ਜਿਹੜਾ ਇਹ ਸਾਫ਼ ਕੱਢਾ ਅਸਾਂ ਪੰਜਾਂ ਬੰਦਿਆਂ ਦਾ ਫੈਸਲਾ ਅਗਲੇ ਸਾਲ ਸੀਜ਼ਨ ਵਿੱਚ ਅੱਲਾ ਖੈਰ ਰੱਖਿਆ ਤੁਸਾਂ ਦੀ ਰੀਮੈਚ ਵੀ ਰੱਖੀ ਇਸ ਤਰ੍ਹਾਂ ਰੱਖੀ ਤੁਸਾਂ ਦਾ ਇਸਤਕਬਾਲ ਵੀ ਰੱਖੀ ਗਰਾਂ ਦੇ ਕਈ ਅਸੀਂ ਕਰ ਸਕਦਾ ਪਰ ਤੁਸਾਂ ਦੀ ਬੜੀ ਖੇਡ ਰਹੇ ਹੋ ਉਹਨਾਂ ਦੀ ਤੇ ਇੱਕ ਤਾਂ ਲੱਗੀ ਰਹੀ ਹੈ ਮਰੂਮ ਲਾ ਕੇ ਜਦੋਂ ਬੇਟਾ ਆਇਆ ਤਾਂ ਦੱਸੋ ਟ੍ਰਾਫੀ ਜ਼ਮੀਰ ਭੱਟ ਆਪਣੇ ਹੱਥਾਂ ਨਾਲ ਚੌਵੀ ਕਮਰ ਜ਼ਮਾਨ ਆਪਣੇ ਹੱਥਾਂ ਨਾਲ ਉਸ ਉੱਪਰ ਕਰਦਾਰ ਕੀਤੇ ਸਨ ਇਹ ਸ਼ੇਰ ਮੇਰਾ ਸਪੈਸ਼ਲ ਸੰਗੀਆਂ ਦੀ ਨਜ਼ਰ ਹੈ ਇਹ ਸੁਣਨਾ ਸ਼ੇਰ ਇਸ ਤੇ ਗੋਲ ਨਹੀਂ ਕਰਨੀ ਹੈ ਆ ਫਰਮੰਦ ਨੇ ਲੰਘ ਯਾਰੀ ਦਾ ਉਹ ਪਾਲਣ ਔਖਾ ਪੰਜ ਹਜ਼ਾਰ ਰੁਪਇਆ ਕਮੇਟੀ ਦੀ ਤਰਫੋਂ ਇਸ ਬੱਚੇ ਦੀਆਂ
ਇੱਧਰ ਹੋ ਨਾ ਯਾਰ ਕੀ ਕਰਨਾ ਅਦੀਲ ਚੰਗੀ ਜਗ੍ਹਾ ਆਣ ਕੇ ਅੱਗੋ ਹਟੇ ਯਾਰ ਪਹਿਲਵਾਨ ਥੋੜ੍ਹਾ ਜਿਹਾ ਪੂਰੀ ਇਮਾਨਦਾਰੀ ਨਾਲ ਜੋ ਜੋ ਵੀਰ ਕੁਸਾ ਦਿੱਤਾ ਜੋ ਕੁਸਾ ਘੱਟ ਦਿੱਤਾ ਵੀਰ ਪਤਾ ਮੁਬਾਰਕਬਾਦੀ ਕਰਨਾ ਅਗਰ ਕੋਈ ਵੀ ਮਤਲਬ ਕੋਈ ਕਿਸੇ ਕਿਸਮ ਦੀ ਕੋਈ ਗੱਲ ਦਿਲਾਂ ਚ ਨਹੀਂ ਰੱਖਣੀ, ਮੇਲਿਆਂ ਚ ਹੋਈ ਜਿਹੜੀ ਆ, ਮੈਂ ਤਾਂ ਇਹ ਕੋਸ਼ਿਸ਼ ਕੀਤੀ ਹੈ ਕਿ ਕੋਈ ਇਸ ਤਰ੍ਹਾਂ ਦੀ ਗੱਲ ਨਾ ਹੋਵੇ। ਚੋਈ ਨਾਜ਼ਮ ਸਾਹਿਬ, ਚੋਈ ਕਮਰ ਸਾਹਿਬ, ਚੋਈ ਖਾਨ ਜ਼ਮਾਨ ਸਾਹਿਬ, ਮੇਰੇ ਸਕਿਆਂ ਪੰਜਾਲ, ਇਹਨਾਂ ਜਿਤਨੀ ਇੱਜ਼ਤ ਅਸਾਂ ਨੇ ਉੱਥੇ ਕੀਤੀ ਸੀ, ਅੱਜ ਵੀ ਅਸਾਂ ਵੀ ਉਹ ਯਾਦ ਹੈ। ਉਸੇ ਰਵਾਇਤ ਕੀ ਕਾਇਮ ਰੱਖਣਿਆ ਹੋਇਆ ਵਸੀਮ ਵੀ ਵੱਢ ਕੇ ਖੁਦ ਦੇ ਨਾਮ ਦੇ ਸੀ ਜਨਾਬ, ਠੀਕ ਹੈ ਜੀ। ਪਿੱਛਾ ਪਿੱਛਾ ਬਹੁਤ ਥੋੜ੍ਹਾ ਰੱਖੇ ਹੋਏ ਜਿਹੜੇ ਸ਼ਰਨਾਵਾਂ ਛੋੜਨੇ, ਜਿਸ ਦੀ ਵਜ੍ਹਾ ਤੋਂ ਕਈਆਂ ਲੋਕਾਂ ਦੀ ਮਦਦ ਕਰਨੀ ਪੈਣੀ ਹੈ। ਬਸ ਠੀਕ ਹੈ, ਬਸ ਕਰ।